ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂੰਗੀ ਇਹ ਵਾਲਾ ਡਿਜ਼ਾਈਨ। ਉਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਸਿਲਾਈ ਉੱਪਰ 4 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 3 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਇਹ ਡਿਜ਼ਾਈਨ ਬਣਾਉਣਾ। ਇਸ ਦੀ ਸਿੱਧੀ ਸਾਈਡ ਹੈ ਤੇ ਇਸ ਦੀ ਉਲਟੀ ਸਾਈਡ ਹੈ। ਇਹ ਡਿਜ਼ਾਈਨ ਉਲਟੀ ਸਾਈਡ ਤੋਂ ਸਟਾਰਟ ਹੁੰਦਾ। ਪਹਿਲੀ ਸਿਲਾਈ ਉਲਟੀ ਸਾਈਡ, 3 ਕੁੰਡੇ ਸਿੱਧੇ ਬਣਾਂਗੇ। 1 2 3। धागा अपनी साइड एक कुंडा बिना बुने उतारांगे। धागा दूसरी साइड 1 2 3। 3 कुंडे सीधे बुनांगे। धागा अपनी साइड एक कुंडा बिना बुने उतारांगे। धागा दूसरी साइड 3 कुंडे सीधे बुनांगे। 1 2 3। धागा अपनी साइड एक कुंडा बिना बुने उतारांगे। धागा दूसरी साइड 1 2 3 कुंडे सीधे बुनांगे। धागा अपनी साइड एक कुंडा बिना बुने उतारांगे। धागा दूसरी साइड 3 कुंडे सीधे बुनांगे। 1 2 3। धागा अपनी साइड एक कुंडा बिना बुने उतारांगे। धागा दूसरी साइड 3 कुंडे सीधे बुनांगे। दूसरी सिलाई सीधी साइड, ਜਿਹੜੇ ਉਲਟੀ ਸਾਈਡ ਤੋਂ ਆਪਣੇ ਸਿੱਧੇ ਬੁਣੇ ਸੀ ਉਹੀ 3 ਕੁੰਡੇ ਸਿੱਧੀ ਸਾਈਡ ਤੋਂ ਆਪਾਂ ਉਲਟੇ ਬਣਾਂਗੇ। 1 2 3। ਧਾਗਾ ਦੂਸਰੀ ਸਾਈਡ, ਜਿਹੜਾ ਕੁੰਡਾ ਆਪਣੇ ਬਿਨ ਬੁਣੇ ਉਤਾਰਿਆ ਸੀ ਉਸਨੂੰ ਇਸ ਵਾਰੀ ਵੀ ਬਿਨ ਬੁਣੇ ਉਤਾਰਾਂਗੇ। ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ। ਧਾਗਾ ਦੂਸਰੀ ਸਾਈਡ ਇੱਕ ਕੁੰਡਾ ਬਿਨਾ ਬੁਣੇ ਉਤਾਰਾਂਗੇ। ਧਾਗਾ ਆਪਣੀ ਸਾਈਡ 3 ਕੁੰਡੇ ਉਲਟੇ। धागा दूसरी साइड एक कुंडा बिना बुने उतारांगे। धागा अपनी साइड 3 कुंडे उल्टे बुनांगे। धागा दूसरी साइड एक कुंडा बिना बुने उतारांगे। धागा अपनी साइड 3 कुंडे उल्टे। धागा दूसरी साइड एक कुंडा बिना बुने उतारांगे। धागा अपनी साइड 3 कुंडे उल्टे। दूसरी सिलाई कंप्लीट हो गई। तीसरी सिलाई उल्टी साइड 3 कुंडे सीधे बुनांगे। धागा अपनी साइड, ਜਿਹੜਾ ਕੁੰਡਾ ਬਿਨਾ ਬੁਣੇ ਉਤਾਰਿਆ ਸੀ ਇਹ ਤੋਂ 3 ਕੁੰਡੇ ਬਣਾਵਾਂਗੇ। ਇੱਕ ਦੂਸਰਾ ਬਲ ਪਾਵਾਂਗੇ, ਤੀਸਰਾ ਕੁੰਡਾ ਉਲਟਾ ਬੁਣਾਂਗੇ। ਇਹ ਦੇਖੋ ਆਪਣੇ ਕੋਲੇ 3 ਕੁੰਡੇ ਬਣ ਗਏ। 1 2 3। धागा दूसरी साइड 3 कुंडे सीधे। धागा अपनी साइड बिन बुने कुंडे तो 3 कुंडे बनावांगे। 1 2 3। धागा दूसरी साइड 3 कुंडे सीधे। धागा अपनी साइड एक कुंडे तो 3 कुंडे बनावांगे। 1 2 3। धागा दूसरी साइड 3 कुंडे सीधे। 1 2 3। धागा अपनी साइड एक कुंडे तो 3 कुंडे बनावांगे। 1 2 3। धागा दूसरी साइड 3 कुंडे सीधे। धागा अपनी साइड एक कुंडे तो 3 कुंडे बनावांगे। 1 2 3। धागा दूसरी साइड 3 कुंडे सीधे। चौथी सिलाई 2 कुंडे उल्टे बुनांगे। 1 2। धागा दूसरी साइड एक ये उल्टा कुंडा ते एक ਜਿਹੜਾ ਇੱਕ ਕੁੰਡੇ ਤੋਂ ਆਪਣੇ 3 ਕੁੰਡੇ ਬਣਾਏ ਸੀ ਉਹਨਾਂ ਚੋਂ ਪਹਿਲਾ ਕੁੰਡਾ ਇਹ ਵਾਲਾ ਤੇ ਇਹ ਵਾਲਾ, ਇਹ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਇਸ ਤਰ੍ਹਾਂ ਅੱਗੇ ਦੀ ਸਿਲਾਈ ਪਾ ਕੇ। ਇੱਕ ਕੁੰਡਾ ਸਿੱਧਾ, ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਬੈਕ ਸਾਈਡ ਤੋਂ। धागा अपनी साइड एक कुंडा उल्टा। धागा दूसरी साइड 2 कुंडियां का एक कुंडा करांगे। एक कुंडा सीधा बुनांगे। इस कुंडे नूं इस तरह उल्टा के 2 कुंडियां का एक कुंडा करांगे। धागा अपनी साइड एक कुंडा उल्टा।
ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ ਬੁਣਾਂਗੇ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ ਬੈਕ ਸਾਈਡ ਤੋਂ। ਧਾਗਾ ਆਪਣੀ ਸਾਈਡ ਇੱਕ ਕੁੰਡਾ ਉਲਟਾ, ਧਾਗਾ ਦੂਸਰੀ ਸਾਈਡ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ, ਇੱਕ ਕੁੰਡਾ ਸਿੱਧਾ। ਇਸ ਕੁੰਡੇ ਨੂੰ ਇਸ ਤਰ੍ਹਾਂ ਉਲਟਾ ਕੇ 2 ਕੁੰਡਿਆਂ ਦਾ ਇੱਕ ਕੁੰਡਾ ਕਰਾਂਗੇ। ਧਾਗਾ ਆਪਣੀ ਸਾਈਡ 2 ਕੁੰਡੇ ਉਲਟੇ। ਇਹਨਾਂ 4 ਸਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।